ਜਦ ਤਾਂ ਹਸਪਤਾਲ 'ਚ ਹੁੰਦੇ ਨਾ, ਪਤਾ ਨਹੀਂ ਹੁੰਦਾ ਰੋਟੀ ਕਿੱਥੇ ਖਾਣੀ ਹੈ, ਦਵਾਈ ਪੈਸੇ ਇੰਨਾ ਲੱਗ ਰਿਹਾ ਹੁੰਦਾ, ਬੰਦਾ ਬਹੁਤ ਪਰੇਸ਼ਾਨ ਹੁੰਦਾ। ਤੁਸੀਂ ਵੀ ਸੀਗੇ? ਹਾਂਜੀ ਹਾਂਜੀ ਸਰ, ਬਹੁਤ ਪਰੇਸ਼ਾਨ ਸੀ ਸਰ, ਟੈਂਸ਼ਨ ਨਾਲ। ਇੱਕ ਤਾਂ ਰੋਟੀ ਨਹੀਂ ਲੰਘਦੀ, ਜਦੋਂ ਟੈਂਸ਼ਨ ਪੈ ਜਾਂਦੀ ਬੰਦੇ ਦੇ ਉਦੋਂ ਰੋਟੀ ਨਹੀਂ ਲੰਘਦੀ, ਪੈਸੇ ਕਿੱਥੋਂ ਲਿਆਉਣੇ ਇੰਨੇ ਪ੍ਰਾਈਵੇਟ ਹਸਪਤਾਲ 'ਚੋਂ। ਫਿਰ ਸਾਨੂੰ ਮਾਸੀ ਰੋਟੀ ਦੇ ਕੇ ਗਏ ਸੀ, ਅਤੇ ਇੱਕ ਸਾਡੇ ਲਾਗੇ ਪੈਸ਼ੈਂਟ ਸੀ, ਮਤਲਬ ਉਹਨਾਂ ਕੋਲੋਂ ਹੀ ਸਾਨੂੰ, ਸਾਡਾ ਪਿੰਡ ਜ਼ਿਆਦਾ ਦੂਰ ਪੈਂਦਾ ਸੀ, ਉਹੀ ਸਾਨੂੰ ਰੋਟੀ ਰਾਟੀ ਦੇ ਦਿੰਦੇ ਸੀ। ਅੱਛਾ। ਅਤੇ ਇੱਕ ਦਿਨ ਉਹਨਾਂ ਨੂੰ ਵੀ ਛੁੱਟੀ ਮਿਲ ਗਈ, ਅਤੇ ਸਾਡਾ ਬੜਾ ਔਖਾ ਹੋ ਗਿਆ। ਮਾਸੀ ਰੋਟੀ ਦੇ ਕੇ ਆਏ, ਅਤੇ ਫਿਰ ਉਸ ਰੋਟੀ ਨਾਲ ਹੀ ਇਹਦੇ ਵਾਸਤੇ ਮੈਂ ਮਤਲਬ ਤਾਜ਼ਾ ਫੁਲਕਾ ਲਿਆਂਦਾ ਆਪ, ਮੈਂ ਬਹਿ ਹੀ ਖੜੇ ਦੋ ਦਿਨਾਂ ਦੇ ਪਏ। ਦੋ ਦਿਨ? ਹਾਂਜੀ ਹਾਂਜੀ, ਮੈਂ ਚਲੋ ਕੋਈ ਗੱਲ ਨਹੀਂ, ਗੁਜ਼ਾਰਾ ਕਰ ਲੈਂਦੇ ਹਾਂ। ਉੱਥੇ ਖਾਣਾ ਵੀ ਬੜਾ ਮਹਿੰਗਾ ਸੀ ਜੀ, 50 ਰੁਪਏ ਦੀ ਪਲੇਟ ਸੀ ਉੱਥੇ ਸਬਜ਼ੀ ਦੀ, ਤੇ 10-10 ਰੁਪਏ ਦਾ ਫੁਲਕਾ ਸੀ, ਤੇ ਮੈਂ ਇਤਨਾ 100-200 ਰੁਪਇਆ ਚਲੇ ਜਾਣਾ। ਤੇ ਅਸੀਂ ਉਹ ਡਾਕਟਰ ਪਤਾ ਨਹੀਂ ਕਦ ਕਿਹੜੀ ਦਵਾਈ ਮੰਗਾ ਲੈ, ਮਹਿੰਗੀ ਹੈ ਨਾ। ਹਾਂਜੀ ਹਾਂਜੀ ਹਾਂਜੀ। ਸੰਗਤ ਜੀ, ਬੜੇ ਹੀ ਲੋਕਾਂ ਨੂੰ ਨਾ ਸਾਡੇ ਤੋਂ ਬਹੁਤ ਉਮੀਦਾਂ ਨੇ, ਬੜੀ ਭਰੋਸੇ ਨਾਲ ਸੇਵਾ ਚੱਲਦੀ ਹੈ, ਅਕਾਲ ਪੁਰਖ ਨੂੰ ਧਿਆ ਕੇ ਸੇਵਾ ਚੱਲਦੀ ਹੈ, ਬੜਾ ਭਰੋਸਾ ਕਰਕੇ ਪੇਸ਼ੈਂਟ ਆਉਂਦੇ ਨੇ, ਹੈ ਨਾ। ਤਾਂ ਹੀ ਸੰਗਤ ਨੂੰ ਬੇਨਤੀ ਕਰਦੇ, ਪਲੀਜ਼ ਸਾਨੂੰ ਸੇਵਾ ਸਹਿਯੋਗ ਦੇ ਵਿੱਚ ਲੋੜ ਹੈ, ਜ਼ਿੰਦਗੀਆਂ ਸਿੱਧੇ ਬਚਾਉਣ ਦੇ ਵਿੱਚ ਸੇਵਾ ਸਹਿਯੋਗ ਕਰ ਰਹੇ ਹੋ। ਤੇ ਮੁੰਡਾ ਠੀਕ ਹੋ ਜਾਣਾ, 21 ਸਾਲ ਦਾ ਮੁੰਡਾ, ਸਾਰੀ ਜ਼ਿੰਦਗੀ ਪਈ ਹੈ, ਕਿਉਂ ਨਹੀਂ ਠੀਕ ਹੋ ਸਕਦਾ, ਠੀਕ ਹੋ ਜਾਣਾ ਹੈ। ਔਰ ਸਭ ਤੋਂ ਅੱਛੀ ਗੱਲ ਹੈ, ਸਪਾਈਨਲ ਕੋਰਡ ਕੱਟੀ ਨਹੀਂ ਹੈ, ਬਰਸਟ ਹੋਈ ਹੈ, ਠੀਕ ਹੋ ਜਾਏਗਾ, ਇਨਕੰਪਲੀਟ ਇੰਜਰੀ ਹੈ ਇਹਦੀ। ਬਟ ਇਹ ਪੈਸਾ, ਜਿੱਦਣ ਤੁਸੀਂ ਐਡਮਿਟ ਹੋਏ ਹੋ ਆਪਰੇਸ਼ਨ, ਮੈਂ 3 ਮਹੀਨੇ ਐਡਮਿਟ ਹੋਇਆ, ਆਪਰੇਸ਼ਨ ਹੋਇਆ 17 ਦਿਨ ਬਾਅਦ। 17 ਦਿਨ ਬਾਅਦ ਜੀ। ਕਿਉਂ? ਚੌਥੇ ਪੈਸੇ ਨਹੀਂ ਹੈਗੇ ਸਾਡੇ ਕੋਲ ਜੀ, ਪੈਸੇ ਨਹੀਂ ਸੀਗੇ, ਪੈਸੇ ਗ੍ਰਾਹੀ ਇਕੱਠੀ ਕਰਦੇ ਰਹੇ ਉਨੀ ਜਰਾ। ਹਾਂਜੀ ਹਾਂਜੀ, ਗ੍ਰਾਹੀ ਇਕੱਠੀ ਕਰਦੇ ਰਹੇ। ਮੈਂ ਕਿਤੇ ਜੋਬ ਤੇ ਮਾੜੇ ਮੋਟੀ ਸੈੱਟ ਆਉਣ ਤੇ ਗਿਆ ਸੀ, ਜਿੱਦਾਂ ਆਪਾਂ ਫਲੈਟਾਂ ਵਿੱਚ ਕੰਮ ਕਰੀਦਾ, ਤੇ ਉੱਥੇ ਗਿਆ ਸੀ, ਤੇ ਉੱਥੇ ਮੈਨੂੰ ਆਉਂਦੇ ਆਉਂਦਿਆਂ 3 ਦਿਨ ਲੱਗ ਗਏ, ਜਦੋਂ ਮੈਨੂੰ ਪਤਾ ਲੱਗਾ ਫਿਰ ਮੈਂ ਤੇ ਉਸੇ ਦਿਨ ਤੁਰ ਪਿਆ ਸੀ। ਤੇ 3 ਦਿਨ ਆਉਂਦੇ ਆਉਂਦਿਆਂ ਲੱਗ ਗਏ, ਤੇ ਉਹਨਾਂ ਨੇ, ਇਹ ਸਾਡੇ ਘਰ ਦੇ ਥੋੜੇ ਸਿੱਧੇ ਜੇ ਆ ਜੀ, ਮਿਡਲ ਕਲਾਸ ਜੇ ਆ, ਤੇ ਮਤਲਬ ਘੱਟ ਹੀ ਪੜ੍ਹੇ ਆ ਜੀ। ਫਿਰ ਉਹ ਮੈਨੂੰ ਆਯੁਸ਼ਮਾਨ ਬਾਰੇ ਪਤਾ ਲੱਗਾ, ਤੇ ਆਯੁਸ਼ਮਾਨ ਵੀ ਅਪਲਾਈ ਕੀਤਾ ਸੀ, ਉਹਨੂੰ ਵੀ ਬੰਦਿਆਂ ਬੰਦਿਆਂ 10-15 ਦਿਨ ਲੱਗ ਗਏ। ਫਿਰ ਸਾਡੇ ਕੋਲ ਮੇਰਾ ਭਰਾ ਸੀ ਇੱਕ, 20 ਲੱਖ ਰੁਪਏ ਲੱਗ ਗਿਆ ਕਰਜ਼ਾ, ਅੱਡ ਚੜ ਗਿਆ, ਸਿਰ ਤੇ ਚੜ ਗਿਆ ਜੀ, ਵਿਆਜ ਹੀ ਚੜਿਆ ਜੀ, ਬੜਾ ਔਖਾ ਜੀ। ਸੰਗਤ ਜੀ, ਬੇਨਤੀਆਂ ਕਰ ਰਹੇ ਹਾਂ, ਪਲੀਜ਼ ਨਾਲ ਜੁੜੋ, ਸੇਵਾ ਸਹਿਯੋਗ ਬਹੁਤ ਜ਼ਰੂਰੀ ਹੈ, ਬਹੁਤ ਸਾਰੇ ਲੋਕ ਬਚਾਏ ਜਾ ਸਕਦੇ ਆ। ਇੰਨੀ ਕੋਈ ਵੱਡੀ, ਸਿਰਫ ਮੈਡੀਕਲ ਸਿਸਟਮ ਦੀ ਜਾਣਕਾਰੀ ਨਾ ਹੋਣਾ, ਇਸਦੇ ਕਾਰਨ ਇਹ ਐਕਸਪਲੋਇਟੇਸ਼ਨ ਚੱਲਦਾ। ਦਾਨੀ ਸੱਜਣ ਕਿਆ ਕਰਦੇ ਆ ਕਿ ਪੈਸੇ ਦੇਖਦੇ, ਪੈਸੇ ਨਾਲ ਇਕੱਲਾ ਇਲਾਜ ਨਹੀਂ ਚੱਲਦਾ, ਪੈਸਾ ਇੱਕ ਐਸਪੈਕਟ ਹੈ, ਉਹਨੂੰ ਖਰਚਣਾ ਕਿਵੇਂ ਆ, ਇਹ ਪੋਸੀਬਲ ਹੀ ਨਹੀਂ ਹੈ। ਪਲੀਜ਼ ਸਮਝੋ, ਇਹ ਬਹੁਤ ਇਕੱਲੇ ਖਿੰਡ ਕੇ ਸੇਵਾ ਨਹੀਂ ਚੱਲਦੀ, ਇਕੱਠੇ ਹੋ ਕੇ ਸੇਵਾ ਚੱਲਦੀ ਹੈ, ਬਹੁਤ ਜ਼ਰੂਰੀ ਸੇਵਾਵਾਂ ਨੇ ਇਹ। ਸਾਨੂੰ ਪਲੀਜ਼, ਮੋਹਾਲੀ ਜ਼ਿਲ੍ਹੇ ਦੇ ਵਿੱਚ ਖਰੜ ਦੇ ਲਾਗੇ ਚੱਲਦਾ SHSG ਸੈਂਟਰ, ਸਾਨੂੰ ਸਹਿਯੋਗ ਕਰੋ, ਉੱਥੇ ਬਹੁਤ ਲੋੜ ਹੈ, ਦਵਾਈਆਂ ਦੇ ਲੰਗਰ ਚੱਲਦੇ ਹੈ, ਆਪਰੇਸ਼ਨ ਦੇ ਲੰਗਰ ਚੱਲਦੇ, ਬਾਕੀ ਸਾਰਾ ਸੇਵਾ ਸਹਿਯੋਗ ਚੱਲਦਾ। ਬਟ ਤੁਸੀਂ ਸਾਥ ਦਿਓ ਪਲੀਜ਼, ਸੰਗਤ ਰੂਪ ਦੇ ਵਿੱਚ ਇਕੱਠੇ ਹੋ ਕੇ ਵੀਰ ਭੈਣਾਂ ਕਰ ਰਹੇ ਨੇ, ਮੈਕਸੀਮਮ ਕਰ ਰਹੇ ਨੇ, ਪਰ ਫਿਰ ਵੀ ਫਿਰ ਸਾਡੇ ਕੋਲ ਰਿਸੋਰਸਿਸ ਘੱਟ ਪੈ ਜਾਂਦੇ ਆ, ਕਿਉਂਕਿ ਗਰਾਊਂਡ ਤੇ ਮਾਈਕਰੋ ਲੈਵਲ ਤੇ ਇਨਵੋਲਵਡ ਹੈ, ਤੇ ਸਾਡੇ ਕੋਲ ਡੇਟਾ ਬਹੁਤ ਜ਼ਿਆਦਾ ਪੇਸ਼ੈਂਟ ਲਗਾਤਾਰ ਅਪਰੋਚ ਕਰਦੇ ਆ, ਬਟ ਕਰੀਏ ਕਿੱਥੇ, ਸਾਡੇ ਕੋਲ ਰਿਸੋਰਸਿਸ ਘੱਟ ਪੈ ਜਾਂਦੇ ਨੇ। ਪਲੀਜ਼ ਸਾਨੂੰ ਸਹਿਯੋਗ ਕਰੋ, ਪਲੀਜ਼ ਸਹਿਯੋਗ ਕਰੋ।